ਮੈਂ ਜੋਤੀ ਫਿਲਮ ਜੋਤੀ ਸਿਨੇਮੇ ਜਾਂਦਾ ਹੁੰਦਾ ਸੀ, ਉਹਨਾਂ ਦੀਆਂ ਬੱਸਿਸ ਆਉਂਦੀਆਂ ਸੀ, ਵਿਆਹੀ 'ਚ ਪਾਣੀ ਭਰ ਜਾਂਦਾ ਸੀ ਤਾਂ ਬੱਸ ਆਉਣੀ ਬੰਦ ਹੋ ਜਾਂਦੀ ਸੀ, ਵਿਆਹੀ ਆਉਂਦੀ ਰਸਤੇ 'ਚ ਹੇੜੂ ਦੇ ਕੋਲ, ਅਤੇ ਉਹੀ ਬੱਸ ਸੀ ਇੱਥੋਂ ਕੰਪਨੀ ਬਾਗ ਕੋਲੋਂ ਬੱਸ ਮਿਲਦੀ ਹੁੰਦੀ ਸੀ, ਮੇਰੇ ਖਿਆਲ ਕਰਤਾਰ ਬੱਸ ਸੀ, ਇੱਥੋਂ ਲੁਧਿਆਣੇ ਜਾਂਦੀਆਂ ਸੀ, ਅਤੇ ਮੇਰੇ ਪੀਲਾ ਸਵੈਟਰ ਪਾਇਆ ਸੀ, ਇੱਕ ਫਿਲਮ ਸੀ ਸੁਰੈਯਾ ਸ਼ਾਮ ਦੀ, ਮੈਂ ਫਿਲਮ ਦੇਖਦੇ ਦੇਖਦੇ ਪਿਛਲੇ ਪੈਰੀ ਹੌਲੀ ਹੌਲੀ ਨਿਕਲਦਾ, ਅੱਧੀ ਇੱਕ ਰੀਲ ਛੱਡਣੀ ਪੈਂਦੀ ਸੀ ਨਹੀਂ ਤਾਂ ਬੱਸ ਨਿਕਲ ਜਾਂਦੀ ਸੀ, ਉਹ ਮੈਂ ਹੌਲੀ ਹੌਲੀ ਦੇਖਿਆ, ਕਹਿੰਦੇ ਐਂਡ ਸ਼ਾਮ ਔਰ ਸੁਰੈਯਾ ਦੀ ਜੱਫੀ ਪੈਂਦੀ ਹੈ, ਮੈਂ ਕਿਹਾ ਯਾਰ ਅੱਜ ਬੱਸ ਵੀ ਫੜਨੀ ਹੈ ਜੱਫੀ ਵੀ ਦੇਖਣੀ ਹੈ, ਅਤੇ ਮੈਂ ਹੌਲੀ ਥੋੜ੍ਹਾ ਜਿਹਾ ਲੇਟ ਹੋ ਗਿਆ, ਪਹੁੰਚਿਆ ਬੱਸ ਖੜ੍ਹੀ ਸੀ ਆਲਮੋਸਟ ਫੁੱਲ ਸੀ, ਥੋੜ੍ਹੇ ਜਿਹੇ ਬੰਦੇ ਖਾ, ਮੈਂ ਕਿਹਾ ਫਵਾੜੇ ਦੀ ਟਿਕਟ ਦੇ ਦਿਓ, ਉਹ ਕਹਿੰਦਾ ਹੱਟ ਬਾਬੂ, ਮੁੰਡੇ ਨੂੰ ਉਹਨਾਂ ਨੇ ਬਾਹੂ ਹੱਟ ਪਿੱਛੇ ਜਿਵੇਂ ਪੰਜਾਬੀ 'ਚ ਕੰਡਕਟਰ ਗੱਲ ਆ ਪਿਛਾੜ ਹੈ ਬਾਹੂ, ਮੈਂ ਕਿਹਾ ਯਾਰ ਬਿਠਾ ਲਿਆ ਮਿਹਨਤ ਨਾਲ ਹੀ ਮੈਂ ਫਵਾੜੇ ਜਾਣਾ, ਕਹਿੰਦਾ ਨਹੀਂ ਜੀ ਮੈਂ ਨਹੀਂ ਲਿਜਾਣਾ, ਉਹ ਘਰਦਿਆਂ ਦਾ ਡਰ, ਮੈਂ ਜਿਹੜੇ ਬੱਸ ਚੱਲੀ ਪੌੜੀਆਂ ਫੜੀਆਂ ਮੈਂ ਛੱਤ ਦੇ ਉੱਤੇ, ਉੱਤੇ ਗੋਭੀ ਦੀਆਂ ਗਠੜੀਆਂ, ਖਾਲੀ ਦੁੱਧ ਦੇ ਡੱਬੇ, ਸਾਈਕਲ, ਠੰਡੀ ਹਵਾ, ਦਸੰਬਰ ਦਾ ਮਹੀਨਾ, ਅਤੇ ਮੈਂ ਥੱਲੇ ਛੁਪ ਕੇ ਐਂ ਬੈਠਾ ਰਿਹਾ ਜਿੰਨੀ ਹਵਾ, ਜੋ ਸਾਹਮਣੇ ਲਾਈਟ ਆਉਂਦੀ ਸੀ ਕਿਸੇ ਟਰੱਕ ਦੀ ਤਾਂ ਮੈਨੂੰ ਲੱਗਦਾ ਸੀ ਮੈਨੂੰ ਸਾਰੇ ਲੋਕ ਦੇਖ ਰਹੇ ਵੀ ਉੱਤੇ ਬੰਦਾ ਹੈ, ਡਰਿਆ ਜਿਹਾ ਬੈਠਾ ਜਿਹਾ। ਉਹਦੇ ਬਾਅਦ ਫਗਵਾੜਾ ਆਇਆ, ਫਿਰ ਜੱਟ ਨੇ ਪੁਜੀਸ਼ਨ ਲੈ ਲਈ ਅਤੇ ਇੱਕ ਪੌੜੀ 'ਤੇ ਪੈਰ ਰੱਖ ਲਿਆ, ਅਤੇ ਉਹ ਅੰਦਰ ਬੈਠਾ ਭਾਣ ਜੀ ਗਿਣ ਰਿਹਾ ਸੀ, ਜਿਵੇਂ ਹੁੰਦਾ ਨਾ ਕੰਡਕਟਰ ਸੀ ਕਿੰਨੇ ਠੀਕ, ਅਤੇ ਉਹਨੇ ਮੇਰੇ ਪੈਰ ਦੇਖੇ, ਉਹਨੇ ਆਵਾਜ਼ ਤਾਂ ਸੁਣਾਈ ਦਿੱਤੀ, ਬੜੀਆਂ ਗਾਲਾਂ ਕੱਢਣੀਆਂ, ਐਂ ਲੱਗਦਾ ਤੇਰੀ ਮਾਂ, ਉੱਧਰੋਂ ਮੈਂ ਕਿਹਾ ਤੇਰੀ ਮਾਂ ਤੇਰੀ ਭੈਣ, ਉੱਧਰੋਂ ਮੈਂ ਸ਼ੁਰੂ ਹੋਇਆ ਉੱਧਰੋਂ ਸ਼ੁਰੂ ਹੋਇਆ, ਦੇ ਗਾਲ ਤੇ ਗਾਲ ਗਲਾ, ਉਹਨੂੰ ਮੇਰੀ ਤਾਂ ਨਹੀਂ ਸੁਣੇਰੀ, ਉਹਨੂੰ ਨਹੀਂ ਸੁਣਦੀਆਂ ਸੀ, ਮੈਂ ਮਾਰੀ ਛਾਲ, ਪੰਜਾਂ ਨੇ ਬਚਾਏ, ਮੈਂ ਕਿਹਾ ਫੜ ਲਾ ਕੇ, ਇਹ ਮੇਰੀ ਇੱਕ ਯਾਦ ਹੈਗੀ ਹੈ ਜਿਹੜੀ ਮੈਂ ਕਦੇ ਭੁੱਲਦੀ ਨਹੀਂ, ਵਾਇਸ ਦੀ ਕੰਡਕਟਰ ਵੀ ਸੋਚਦਾ ਉਹ ਧਰਮਿੰਦਰ ਹੀ ਸੀ ਕੌਣ ਜਿਹੜਾ ਨੱਠ ਗਿਆ, ਪੰਜਾਂ ਨੇ ਟਿਕਟ ਵੀ ਪੰਜਾਂ ਨੇ ਵੀ ਬਚਾਏ, ਉਹਨਾਂ ਦਿਨ ਪੰਜਾਂ ਨੇ ਭਾੜਾ ਸੀ ਇੱਥੋਂ ਤੇ ਪਵਾੜੇ ਦਾ, ਤਾਂ ਇੱਕ ਛੋਟੀ ਜਿਹੀ ਗੱਲ ਹੈ ਇਹ, ਮਤਲਬ ਹਾਊ ਮੱਚ ਆਈ ਵਾਜ਼ ਇਨ ਲਵ ਵਿਦ ਸਿਨੇਮਾ।